देखो कड़े कड़े डले डले पे आ, कई कई डलिया के तह टोटन जी तो पहुंचे नहीं आ फिल हाँ सर कि टाइम लगता तो डला फिसदा नहीं सगा पासे हो जाता जी मतलब डला करड़ा होंगे बिहार एक्सप्रैस जरदा है तो जे साडे इधर एरिए पंजाबी लाने उन्होंने लवा के दिखाना सी चेक करके दस दे तेन। हाँ जी स्वागत है दोस्तों का अपने यूट्यूब चैनल रिसर्च फार्मा टीवी पर आप इस करिए जरा वाहन वाया पेल्ला तो गले ठा के दिते थे हम मैं थोड़ा थलो भी दिखा है कि किले किले डले है तो उसको भी दिखाने अपना चोर आ गया और बनाने चला बल आऊगा तो आ देखो हाल डलिया का ट्रैक्टर टैकता ही नहीं गया कद उधर नहीं आता कद उधर नहीं आता जमा हिसाब से भी रेस से बहुने आए मलो जो रही कद कदर को आएगा कद कदर को हाल भरी जाते हैं हल चके आते रोड़ा से रोड़े चक के निपरे जाते हाल आ 1500 रेस से कराया होगा हम कार क्यों तोड़ता गल सुन ला इधरों पहला टेढ़े हल मारे हुए है तो आज हला हलू घट ही रेंगे है ध्यान जहा रखना पैदा जो नवा हला वालते हैं उदू बाद जरा हला रहा जो थोड़ा नहीं गा रोड़ा च उधर उदे मारी गए इन इधर तो मारते ही ना उधरों हाँ तो ये बजाले जो रहा हला आए कि लगे हुए तो बजाल की कर ली जाए इतों की लेना इतों की लेते वो कि लाई तो रवे ना पाला ट्रैक्टर का टायर भावे उत्ते चढ़िया हो दूर ना हो चंगा आहो गेड़ा वाद लग जाए जो हाँ बस 1500-1600 चक्कर से तोरना तो लाल लीवर तर बस जिते बदा तो खट्टा थले रहूगा तो जो चौंड चकने उदो खट्टे तो चकने वो लाल से बहना बस मत्थे जो दबन लगे उदो लाल तह कर ली माड़ा जा माड़े माड़े ब्रेक पहले ही ला लिया करिए मुड़ता घाटा मत्थे चंगा रेस कर ला 1600-1700 से होर कर ला बड़ी जी बस इतने जो तुरी बड़े व्डे डले आ बाबे मतलब हम कई कह ना उठाते पर अं जान के उठाए हाँ कई भरा कह भी ल ना उठाते तवंगा मार लेंगे वो कर लेंगे चलो थोड़े फेसबुक से तो विद्वान ज्यादा कमेंट आते हैं यूट्यूब वाले भरा अपने ठीक है फेसबुक वाले थोड़े ज्यादा कमेंट करते तो ये जान के उठाए थे झोना कहते वधिया चलता तजर्बा ही हों एक आप पहला ये डीजल भी घट ही सड़िया मतलब वाहन से आम हूँ कई भरावान ने चलो किराया लाना उन्होंने तो वाहवा ज्यादा पाया ये अपनी दूजी वाह ही है बस सिर्फ पहला टावलो च इन्हें अपने टेढ़े हाल मार के रखते थे तो हूँ लम्मे मार के बस पानी भर देंगे दूरे हाल हो जाएंगे जानी तो हूँ पहला हाल इन्ने क लगे हुए भी पाड़े फुल पट्टे गए थे हूँ ट्रैक्टर बुड़कता नहीं गा उमें मतलब भी जिमें पाड़े नहीं रहे गए हाल पूरे अवे डूंगे लाए हुए पहला भी टापलो च लाए थे पहला भी तो हम जे भरा कह भी अग नहीं अग कह तो लाई है उन्होंने भी आप कहने भी आप सारा वाहन है कि नहीं ये पंगा लै सकते ना भी करचे तंग ना कर पानी च तो आप कोशिश करिए उन्होंने सहमता भी अग नहीं लानी चाहिए तो आप गांह वाहन च तजर्बा कर आप अग नहीं लाई तो इतने आप अग लाई है तो गांू आप नहीं लाते उत्थे वधिया रहा था अपना एक्सपीरियंस सो ता करके क्योंकि ठेके ठूके दे वाहन होंगे आप बड़ा वड्डा पंगा नहीं लिया तो गांू हम आप जी अग नहीं लावे थोड़े ना वादा करते हैं तो आखो डलिया का हाल कहते डले भी वधिया झोना वधिया चलता सुक्का रखना चाहिए आम ही जो तुम यूट्यूब के डॉक्टर बैठे जा सारे दसते ही होंगे आप अगले टायर आए मूहे डले ला के खड़ खड़ चलता अगला टायर हो ये अपनी पनीरी जी फूसा 44 ते पीली फूसा दोवें झोने की जड़ी पनीरी है अवे इधरले पासे थानू दिखाउणा ये भी तवी मारी भी है जिहड़े भरा कहणगे तौंगा मार लैंदे ना डले ठाउंदे है ना उन्हां वास्ते दिखाउणा मैं इधर भी तौंगा दे डले हैगे बहुत आ तां रूटावेटर दा गेड़ा लाया क्योंकि वट ते जिंदरी लाउणी सी पक्की वट है ये भी डले फल साढ़े हल हूल लगन की मतलब प्रॉब्लम नहीं गई जिमें कई एरिए मैं उधर फरीदकोट जा गया शेर सिंह वाले नहीं
ਉੱਧਰ ਹਾਲ ਬੜੇ ਔਖੇ ਲੱਗਦੇ, ਥੱਲੇ ਨਹੀਂ ਵੜਦੇ ਸੀ। ਪਰ ਇਹ ਆਪਣੇ ਜੈਤੋ ਦੇ ਹਾਲ ਆ, ਅਤੇ ਬਸ ਟਰੈਕਟਰ ਖਿੱਚਣ ਵਾਲਾ ਚਾਹੀਦਾ। ਹਾਲ ਤਾਂ ਸੁੱਕੇ 'ਚ ਵੀ ਥੱਲੇ ਵੜ ਜਾਂਦੇ, ਹੁਣ ਉਹਦੇ 'ਚ ਲਾ ਕੇ ਦਿਖਾਵਾਂਗੇ ਪੱਠਿਆਂ ਵਾਲੇ ਵੱਢ 'ਤੇ ਟਰੈਕਟਰ ਨੇ ਤੁਰਨਾ ਨਹੀਂ, ਹਲ ਬੰਨ ਕੇ ਖੜ ਜਾਂਦੇ ਆ, ਇੰਨੇ ਥੱਲੇ ਵੜ ਜਾਂਦੇ ਆ ਵੀ ਡਲਾ ਉੱਠਦਾ ਡਲਾ ਉੱਠਦਾ ਥੱਲੋਂ ਮਾੜੀ ਜੀ, ਜਿਵੇਂ ਕਹਿ ਲਓ ਤੁਸੀਂ ਸਿੱਲਾ ਰਹਿੰਦਾ ਵਾਹਣ ਮਾੜਾ ਜਿਹਾ, ਗਿੱਲ ਰਹਿੰਦੀ ਉਹਦੇ ਕਰਕੇ ਡਲਾ ਉੱਠ ਖੜਦਾ। ਜਿਹੜੇ ਆ ਫਰੀਦਕੋਟ ਏਰੀਆ ਜਾਂ ਥੋੜ੍ਹੇ ਹੋਰ ਏਰੀਏ 'ਚ ਕਈ ਭਰਾਵਾਂ ਨਾਲ ਗੱਲ ਵੀ ਹੁੰਦੀ ਫੋਨ 'ਤੇ, ਉਹ ਕਹਿਣਗੇ ਸਾਡੇ ਜੀ ਬਾਈ ਜੀ ਜਮ੍ਹਾਂ ਥੱਲੇ ਰੇਜ ਹੈ ਨਹੀਂ ਗੀ, ਸੇਮ ਮਾੜੀ ਮੋਟ ਵੀ ਹੈ ਨਹੀਂ ਗੀ, ਸਿੱਲਾ ਨਹੀਂ ਰਹਿੰਦਾ ਅਤੇ ਥੱਲੇ ਜਾਂਦੇ ਨਹੀਂ, ਇੰਨੀ ਪੱਕੀ ਹੈ ਮਿੱਟੀ ਸਾਡੇ। ਜਦੋਂ ਆਪਣੇ ਥੱਲੇ ਹਲ ਵੜ ਜਾਣ ਮਾੜੇ ਜੇ ਤਾਂ ਡਲੇ ਪੜ ਪੜ ਸੜਦੇ ਆਉਂਦੇ ਆ, ਛੇਤੀ ਤਰਦੇ ਨਹੀਂ ਹਲ। ਜੇ ਵਧੀਆ ਫਾਲੇ ਫੂਲੇ ਹੈਗੇ ਤਾਂ, ਆਪਣੇ ਫਾਲੇ ਇੰਨੇ ਚੰਗੇ ਵੀ ਨਹੀਂ ਸੀਗੇ ਉਦੋਂ, ਘਸਿਆਂ ਵਰਗੇ ਹੀ ਸੀਗੇ, ਮਤਲਬ ਮੂੜੋ ਮੁੜੇ ਜਿਹੇ ਹੀ ਸੀਗੇ, ਅਤੇ ਤਾਂ ਵੀ ਸਾਰੇ ਵਾਂਝ ਕਿਤੇ ਨਹੀਂ ਤਰੇ 13 ਹਲ ਆ। ਨਹੀਂ ਭਰਾ ਕਹਿਣਗੇ ਬਹੁਤ ਵੀ 13 ਹਲ ਤਰ ਜਾਂਦੇ ਆ, ਮਿੱਟੀ ਦਾ ਹਿਸਾਬ ਹੁੰਦਾ ਹੈ ਨਾ, ਪਰ ਇੰਨਾ ਵੀ ਤਰਦੇ ਆਏ ਹਾਂ। ਜੇ ਪਹਿਲੇ ਹਾਈ ਚਲਾਈਏ ਤਾਂ ਉਦੋਂ ਫਿਰ ਘੱਟ ਲੱਗਦੇ ਹਲ, ਅਤੇ ਆਪਾਂ ਫਿਰ ਟਾਪ ਲੋ 'ਚ ਹੀ ਮਾਰਦੇ ਹੁੰਦੇ ਹਾਂ, ਪੂਰੇ ਜਮ੍ਹਾਂ ਸਿਰੇ 'ਤੇ ਲਾਈਦੇ ਆ ਵੀ ਉਦੋਂ ਕਹਿੰਦਾ ਤਾਂ ਟਰੈਕਟਰ ਸਲਿੱਪ ਮਾਰਨ ਲੱਗ ਜਾਂਦਾ, ਮਾੜੇ ਮਾੜੇ ਸਲਿੱਪ ਲੈਂਦਾ ਹੀ ਤੁਰਿਆ ਵੇ ਫਿਰ ਵਧੀਆ ਲੱਗਦੇ ਆ। ਆਹ ਦੇਖੋ ਪਤਾ ਨਹੀਂ ਕਿੰਨੇ ਘੰਟਿਆਂ 'ਚ ਕਿੱਲਾ ਭਰੂਗਾ, ਦੇਖੋ ਕਿੜੇ ਕਿੜੇ ਡਲੇ ਡਲੇ ਪਏ ਆ। ਪਾਣੀ ਜ਼ਿਆਦਾ ਹੋ ਗਿਆ ਬਾਬਾ, ਆ ਦਿਨੇ ਵੀ ਮੋਟਰਾਂ ਚੱਲੀ ਗਈਆਂ, ਕਈ ਕਈ ਦਲਾਂ ਦੇ ਤਾਂ ਟੁੱਟਣ ਜੀ ਦੇ ਪਹੁੰਚੇ ਨਹੀਂ ਆ ਫਿਲ, ਹੁਣ ਫਿਰ ਕਿੰਨਾ ਕੁ ਟਾਈਮ ਖੜਾਂਗੇ ਨਾ, ਦੂਜਾ ਗਾਰਾ ਸੈੱਟ ਜਿਹਾ ਹੋਈ ਜਾਂਦਾ ਤਾਂ ਕਰਕੇ ਫਿਰ ਕੱਦੂ ਮਾਰ ਨਹੀਂ ਲੱਗ ਗਏ। 12 ਵਜੇ ਲੱਗੇ ਹਾਂ, ਇੱਕ ਵੱਜ ਗਿਆ ਗੱਡੀਆਂ ਵਿੱਚ, ਘੰਟਾ ਹੋ ਗਿਆ ਲੱਗੇ ਨੂੰ, 12 ਵਜੇ ਵੀ 1 ਵਜੇ ਵੀ 8:30 ਦਾ ਪਾਣੀ ਪਈ ਜਾਂਦਾ, ਕਿਤੇ 1 ਵਜੇ ਜਾ ਕੇ ਵੀ ਹਜੇ ਰੋੜੇ ਨਹੀਂ ਹੈ ਕਿੱਲੇ ਹੋਏ, ਗਲਾਂ ਹੀ ਮਾਰ ਦਿੰਦੇ ਹਾਂ। ਝੱਗ ਬਹੁਤ ਬਣੀ ਆ ਬਾਬੇ, ਬਾਕੀ ਸੁਬਾਹ ਪਤਾ ਲੱਗੂਗਾ, ਪਰ ਝੱਗ ਬਹੁਤ ਬਣੀ ਜਾਂਦੀ ਆ, ਡਲੇ ਡਲੇ ਆ। 2 ਵੱਜ ਗਏ ਅਤੇ 2.5 ਕਿੱਲੇ ਥਾਂ ਲੱਗਿਆ, ਮਤਲਬ ਪਹਿਲਾਂ ਮੋਟਰਾਂ ਚੱਲਦੀਆਂ ਸੀਗੀਆਂ 2 ਕਿੱਲਿਆਂ 'ਚ, ਅਤੇ ਜਿਹਦੇ 'ਚ ਕੱਦੂ ਕਰਿਆ ਪਹਿਲਾਂ ਮੋਟਰਾਂ ਚੱਲ ਲੈਂਦੇ ਨੇ 6-7 ਘੰਟੇ, ਟੁੱਟ ਮੰਗਾਈਆਂ ਪਰ ਬੰਦ ਹੋ ਗਈ ਕਦੇ ਲੈਟ ਆ ਗਈ, ਅਤੇ ਹੁਣ ਜਿਹੜਾ ਲੱਗਿਆ ਸੀ ਉਹ ਹੁਣ ਦੂਜਿਆਂ ਨੂੰ ਛੱਡਤਾ, 2 ਥਾਈਂ ਹੋਰ ਚੱਲੀ ਜਾਂਦਾ, 2 ਕਿਰਿਆਂ ਨੂੰ 1 ਥਾਂ ਚੜ੍ਹਦਾ ਸੀ, ਅਤੇ ਤਕਰੀਬਨ ਸਹੀ ਹੋ ਜੂਗਾ 3 ਘੰਟਿਆਂ 'ਚ ਕਿੱਲਾ ਆਉਣਾ, 3-3.5 ਘੰਟਿਆਂ 'ਚ। 2 ਵੱਜ ਗਏ, 2:15 ਹੋ ਗਏ, ਹੁਣ 4-4:30 ਉੱਠਾਂਗੇ, ਹਵਾ ਬੜੀ ਚੱਲੀ ਜਾਂਦੀ ਜਮਾਂ। ਰਾਤ ਪਰਲਾ ਕੱਦੂ ਕਰਿਆ ਸੀ ਅਤੇ ਉਹਦੇ 'ਚ ਜਿਹੜੇ ਡਲੇ ਉਵੇਂ ਫਿਰਦੇ ਸੀ, ਹਜੇ ਤਾਂ ਵੀ ਮੋਗ ਜਿਹੀ ਨਹੀਂ ਬਣ ਰਹੀ ਸੀ, ਮਗਰ ਡਲਾ ਉਵੇਂ ਨੱਪਿਆ ਜਾਂਦਾ ਜੀ, ਹੁਣ ਦੇਣੇ ਕੀ ਬਣਦਾ, ਸੁਬਾਹ ਰਾਤ ਦੀ ਦੇਖਣੀ 'ਚ ਵੀ ਫਰਕ ਹੁੰਦਾ। ਅਤੇ ਆਹ ਦੇਖੋ ਪਨੀਰੀ ਦਾ ਮਿੱਟੀ ਨੇ ਕਿੰਨਾ ਬੁਰਾ ਹਾਲ ਕਰਤਾ, ਮਤਲਬ ਖੱਟੀ ਜਿਹੀ ਕਰਤੀ ਉੱਤੋਂ, ਇਹ ਡਲੇ ਇਹ ਸੀਗੇ ਇੱਥੇ ਨਾਲ ਨਾਲ, ਜਦੋਂ ਇੱਥੇ ਵਾਹੁੰਦੇ ਸੀ ਤਾਂ ਉੱਤੇ ਮਿੱਟੀ ਬਹੁਤ ਆਈ ਗਈ ਉੱਡ ਉੱਡ ਕੇ, ਫਿਰ ਰੂਟਾਵੇਟਰ ਦਾ ਗੜਾ ਲਾਇਆ ਉਦੋਂ ਉੱਡੀ, ਅਤੇ ਪਨੀਰੀ ਉੱਤੋਂ ਸਾਰੇ ਨਾਕੂ ਜਿਹਾ, ਇੱਧਰ ਵੀ ਖੱਟੀ ਕਰਤੀ ਗੁਆਂਢੀਆਂ ਦੇ ਵੀ ਉੱਤੋਂ ਉੱਤੋਂ, ਮਿੱਟੀ ਤਾਂ ਵਹਿ ਰਹੀ ਆ ਜੀ ਪਨੀਰੀ ਦੀ ਪਈ ਨਾਲ, ਪਨੀਰੀ ਤਾਂ ਹੀ ਖੱਟੀਆਂ ਹੋ ਜਾਂਦੀਆਂ ਉੱਤੋਂ। ਹੁਣ ਦਿਨੇ ਬਹਿਣੇ ਕਿਵੇਂ ਹੁੰਦਾ ਕੱਦੂ ਆ, ਕੋਈ ਡਲਾ ਫੈਸਦਾ ਕਿਉਂ ਹੀ ਆ, ਡਲੇ ਜੇ ਬਹੁਤ ਬਈ ਪੱਕੇ ਆ, ਪਤਾ ਨਹੀਂ ਕਿਉਂ ਇੰਨੇ ਪੱਕੇ, ਕਮਾਲ ਹੀ ਆ।
ਹਾਂ ਤਾਂ ਹੀ ਸਲਾਹ ਵੀ ਨਹੀਂ ਇਸ ਤਰ੍ਹਾਂ ਦੀ ਕੀ ਚੱਕਰ ਆ ਤਾਂ ਉਹ ਪਤਾ ਨਹੀਂ ਸੁੱਕੇ ਹੀ ਪਏ ਡੰਗਰ ਦੇ ਇੱਧਰ ਤਾਂ ਲੱਗਦਾ ਕੰਮ ਡਲੇ ਨਾ ਫਿਸਦੇ ਆ ਹੁਣ ਉਹਦੇ ਵਿੱਚੋਂ ਡਲਾ ਅੱਠ ਜਿਹਾ ਹੀ ਨਿਕਲਦਾ ਡਲਾ ਅੱਠ ਜਿਹਾ ਹੀ ਨਿਕਲਦਾ ਮੋਕ ਨਹੀਂ ਬਣ ਰਹੀ ਉਵੇਂ ਮਤਲਬ ਸਵਾਦ ਜਿਹੀ ਵਾਲੀ ਗੱਲ ਨਹੀਂ ਗਈ ਜਦੋਂ ਆਵੇ ਹਾਲਣਾ ਡਲਾ ਲੱਗਦਾ ਤੇ ਡਲਾ ਫਿਸਦਾ ਨਹੀਂ ਸਗਾ ਪਾਸੇ ਹੋ ਜਾਂਦਾ ਜੀ ਮਤਲਬ ਡਲਾ ਕਰੜਾ ਹੁੰਦਾ ਓਏ ਡਲਾ ਸਖਤ ਹੁੰਦਾ ਓਏ ਮਗਰ ਜਾ ਕੇ ਉਹਨੇ ਟੁੱਟਿਆ ਉਹਦੇ ਵਿੱਚ ਜੀ ਇਹ ਰੂਟਾਵੇਟਰ ਮਾਰਨਾ ਅਸੀਂ ਸਹੀ ਰੂਟਾਵੇਟਰ ਮਾਰਦੇ ਨਾ ਵਧੀਆ ਨਜ਼ਾਰਾ ਆ ਜਾਣਾ ਜੀ ਰੂਟਾਵੇਟਰ ਤੋਂ ਮੂੰਹ ਹੀ ਡਲ ਗਿਆ ਗੇੜੇ ਲੱਗੀ ਜਾਂਦੇ ਆ ਥਾਂ ਨਹੀਂ ਨਿਬੜਦਾ ਸਭ ਤੋਂ ਔਖਾ ਇਹ ਹੋਲੈਂਡ ਮਗਰ ਸੰਦ ਪਾਉਣਾ ਉਹ ਵੇਲੋ ਹੁਣ ਸ਼ੋਰ ਕਦੋਂ ਦਾ ਖਲਦੀ ਜਾਂਦਾ ਇਹਦੇ 'ਚ ਨਾ ਲੈਂਕਾਂ 'ਚ ਮੜੀ ਜਿਹੀ ਵੀ ਸਪੇਸ ਹੋਣੀ ਗੀ ਵੀ ਪੂਰਾ ਪੂਰਾ ਹੀ ਪੈਣਾ ਸਿਸਟਮ ਨਾਲੇ ਟਰੈਕਟਰ ਪੁਰਾਣੇ ਟਰੈਕਟਰ ਆ ਮਤਲਬ ਵਿਕੜਾ ਨਵੇਂ ਆ ਹੁਣ ਉਹ ਵੀ 8-7-10 ਸਾਲ ਚੱਲਿਆ 8 ਮਾਡਲ ਆ 5500 ਅਤੇ ਉਹਦੇ 'ਚ ਵੀ ਲੈਂਕਾਂ 'ਚ ਐਂ ਮਾੜੀ ਮੋਟ ਵੀ ਪਲੇ ਹੈਣੀ ਵੀ ਚੱਕ ਕੇ ਜਵਾਂ ਅਸੀਂ DWI ਮਗਰ ਪਾਉਂਦੇ ਜਾਂ ਸੋਨਾ ਲੀਕਾ ਮਗਰ ਪਾਉਂਦੇ ਜੀ ਇੰਨਾ ਕੁ ਤਾਂ ਊਂ ਰੈਲਾ ਹੀ ਖੜਾ ਹੁੰਦਾ ਜੀ ਟਰੈਕਟਰ ਦੇ ਇੱਕ ਲੈਂਕ ਪੈ ਗਈ ਤਾਂ ਦੂਜੀ ਪੈ ਹੀ ਜਾਣੀ ਜੀ ਇਹ ਭੈਣ ਨਾ ਉਹ ਵੇਲਾ ਕਦੋਂ ਦਾ ਸਮਝੀ ਜਾਂਦਾ ਹੁਣ ਅਤੇ ਨਾ ਇੰਨੀ ਵਾਟੋਂ ਮੇਰਾ ਜਾਣ ਨੂੰ ਜੀ ਕਰਦਾ ਹਾਲ ਲੈਣ ਆਇਆ ਅਤੇ ਇਹਦੇ ਆ ਜਮਾਂ ਹੀ ਨਹੀਂ ਲੈਂਕਾਂ 'ਚ ਜੇ ਇੱਕ ਪਾਸੋਂ ਆ 4 ਉਂਗਲਾਂ ਨੀਵੇਂ ਲਹਿ ਗਏ ਤਾਂ ਵੀ ਨਹੀਂ ਪੈਣੇ ਦੋਵੇਂ ਪਾਸੋਂ ਹਾਲ ਬਰਾਬਰ ਸਿੱਧੇ ਪੱਧਰ ਲਏ ਹੁਣ ਹੁਣ ਉਹ ਜਿਹੜਾ ਜਵਾਕ ਲੱਗ ਗਿਆ ਆਪਣੇ ਉਹਨੇ ਕੱਢੇ ਆ ਮਾਮੇ ਦੇ ਸ਼ੋਰ ਨੇ ਉਹ ਹੈਗਾ ਸੋਨਾ ਲੀਕਾ ਲੂਕਾ ਚਲਾਉਂਦੇ ਅਤੇ ਉਹਨੇ ਉਸ ਹਿਸਾਬ ਨਾਲ ਕੱਢੇ ਆ ਪਹਿਲਾਂ ਦਿਹਾੜੀ ਲੈ ਗਈ ਹਜੇ ਹਾਲ ਨਹੀਂ ਪਏ ਗਏ ਇਹ ਬਹੁਤ ਭਗਾਈ ਮੈਂ ਆਪ ਇਕੱਲੇ ਨੂੰ ਪਾਉਣੇ ਪੈ ਜਾਣੇ ਅਤੇ ਮਗਰ ਖਾਂਦ ਪੈਣਾ ਬਸ ਐਂ ਭਾਰੀ ਬਣ ਜਾਂਦੀ ਵੀ ਬਹੁਤ ਭਗਾਈ ਕਰਾ ਦਿੰਦਾ ਟਰੈਕਟਰ ਚੜ੍ਹ ਜਾਓ ਮਾੜਾ ਜਿਹਾ ਗਾਂਹ ਕਰਿਆ ਉਹ ਬੈਕ ਕਰਿਆ ਉਹ ਉਤਰਿਆ ਉਹ ਲੈਂਕਾ ਹਾਲ ਲੈਫਟ ਚੱਕ ਲਓ ਮਗਰ ਦੀ ਫੜ ਕੇ ਜਾਣੀ ਨਾ ਔਖਾ ਯਾਰ ਕੁੱਲ ਮਿਲਾ ਕੇ ਅਤੇ ਮਗਰ ਖੰਡ ਪਾਉਣਾ ਬਾਬੋ ਠੀਕ ਆ ਜਿਹੜਾ ਕੁਛ ਆਇਆ ਫਿਰ ਹੁਣ ਬਾਹਲਾ ਟਾਈਮ ਵੇਟ ਵੀ ਨਹੀਂ ਕਰ ਸਕਦੇ ਕਿਉਂਕਿ ਉੱਤੋਂ ਪਾਣੀ ਪਾਉਣਾ ਮੁੜ ਕੇ ਵਾਰੀ ਮੁੱਕ ਜਾਣੀ ਆ 1:30 ਵਜੇ ਤਾਂ ਹੀ ਵਾਰੀ ਆ ਅਤੇ ਇਹਦੇ ਲੱਗਦੇ ਕੱਦੂ ਹੁਣ ਤਾਂ ਆਪਾਂ ਉੱਤੋਂ ਪਾਣੀ ਪਾ ਲਿਆਂਗੇ ਕਿਉਂ ਜਾਏ ਥੋੜ੍ਹਾ ਜਿਹਾ ਟਾਈਮ ਹੋਰ ਭੇਜਣੇ ਚਾਹੀਦੇ ਸਹੀ ਬਾਕੀ ਠੀਕ ਆ ਚਲੋ ਕੋਈ ਚੱਕਰ ਵਾਲੀ ਗੱਲ ਨਹੀਂ ਅਤੇ ਰਾਤ ਜਿਹੜੀ ਬਹੁਤ ਭਗਾਈ ਹੋਈ ਰਾਤ ਜਿਹੜੀ 55-20 ਵਾਲੀ ਆਪਾਂ ਵੀਡੀਓ ਪਾਈ ਹੈ ਉੱਧਰੋਂ ਤਾਂ 8:30 ਪਾਣੀ ਛੱਡਣਾ ਸੀ ਵੈਸੇ ਤਾਂ ਸੀਗਾ ਬੰਦਾ ਪਰ ਫਿਰ ਵੀ ਆਪਦੇ ਬਣਾ ਉਹਨੇ ਚਿਰਤ ਨੂੰ ਜਦੋਂ ਐਂ ਲੱਗੀ ਜਾਂਦਾ ਯਾਰ ਵੀ ਕੀ ਚੱਕਰ ਹੈ ਵੀ ਚੱਲ ਗਏ ਘਰ ਅਤੇ ਸਾਰਾ ਦਿਨ ਸ਼ਹਿਰ ਲੈ ਗਿਆ ਪਹਿਲਾਂ ਜਾਂਚੀ 'ਚ ਵੀਡੀਓ ਬਣਾਈ ਉੱਥੇ ਬਾਈ ਉਹਦੀ ਗੱਲਾਂ ਬਾਤਾਂ ਕਰੀ ਗਏ ਅਤੇ ਟਾਈਮ ਲੱਗ ਗਿਆ ਉੱਥੇ ਵੀਡੀਓ ਬਣਾਉਂਦਿਆਂ ਨੂੰ ਅਤੇ ਪੂਰੇ 8:15 'ਤੇ ਮੈਂ ਘਰ ਆਇਆ ਅਤੇ 15 ਮਿੰਟ ਇੱਦਾਂ ਉਹਦਾ ਕੱਪੜੇ ਬਦਲ ਕੇ ਇੱਥੇ ਆਇਆ 8:30 ਪਾਣੀ ਛੱਡਣਾ ਸੀਗਾ ਦੋਵੇਂ ਮੈਂ ਹੁਣ ਦੱਸਦਾ ਹੀ ਬੰਦੇ ਨੂੰ ਵੀ ਕਿਵੇਂ ਕਿਵੇਂ ਕਰਦੇ ਕਿਹੜੇ ਨਹੀਂ ਛੱਡਣਾ ਅਤੇ ਪੂਰੇ ਭਗਾਈ ਹੋਈ ਰਾਤ ਉਹ ਵੇਲਾ ਹਜੇ ਖੜ੍ਹਾ ਵਿਚਾਰਾ ਮੈਂ ਜਾਣੀ ਹੁਣ ਫੋਨ ਲਾਇਆ ਉਹਨੇ ਮੈਨੂੰ ਲਾਇਆ ਹੋਊਗਾ ਉਹ 2 ਗਲਾਸ ਨਿਕਾਲ ਕੇ ਨਾ ਫਿਰ ਦੇ ਤੇ ਆਪ ਕੋ ਮਾਰੇ ਬੰਦੋ ਨੇ ਵੀ ਪੀਣੀ ਹੈ ਨਾ ਲਓ ਜੀ ਹੈਂ ਹਾਂ ਵੀਡੀਓ ਬਣਾ ਰਹਾ ਹਾਂ ਬਿਹਾਰ ਐਕਸਪ੍ਰੈਸ ਜਰਦਾ ਹੈ ਤੇ ਜਿਹੜੇ ਸਾਡੇ ਇੱਧਰ ਏਰੀਏ ਪੰਜਾਬੀ ਲਾਉਂਦੇ ਉਹਨਾਂ ਨੂੰ ਲਵਾ ਕੇ ਦਿਖਾਉਣਾ ਸੀ ਉਹ ਚੈੱਕ ਕਰਕੇ ਦੱਸ ਦੇ ਤੈਨੂੰ ਅੱਛਾ ਕੋਈ ਬਾਤ ਨਹੀਂ ਕੱਲ ਆਉਣਾ ਆਉਣਾ ਹਜੇ ਕਿਹੜਾ ਲਾਉਣੇ ਹੈ ਹਾਂ ਇੱਥੇ ਇਹਨਾਂ ਦਾ ਫਿਰਦਾ ਹੁੰਦਾ ਉਹ ਸਹੀ ਹਾਂ ਐਵੇਂ ਹੋਰ ਰਾਤ ਪੈ ਗਈ ਨਹੀਂ ਜੋ ਹਮਾਰੇ ਯਹਾਂ ਮਿਲਤਾ ਉਹ ਨਹੀਂ ਅੱਛਾ ਕਰ ਦੇਤਾ ਹੋਟ ਬੁੱਲ
बुल खराब कर देता है। ठीक है होंड खराब नहीं नहीं आप इतना क्यों जितना मर्जी डाल लो कोई फर्क नहीं पड़े नहीं ऐसे खुल